नायब से खत्री सी, उन जेल अपनी बनाई से थे, उन जेल अपनी बनाई से थे। अच्छा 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 जी, ये दसो कि तुहाडी जिहड़ी माशाअल्लाह उमर हुण इस वेले तुहाडी तकरीबन 95-96 साल होनी? 97 माशाअल्लाह। ते तुसी हले भी काम आप ही करदे हो, मतलब चलो तुहाडे हुण आल औलाद ते है ही है, ते तुसी आप ही बह नहीं सकदे, क्यों करदे हो? जेल करदा काम जे छड़ छड़ दे हुंदा बंदा रह जांदा, थोड़ा सा करदे ते बंदा तुरदा फिरदा रहिंदा। असीं इक वारी गए टप्याले विसाखी वेखण, टप्याले विसाखी वेखण के भंगड़ा लिया पैण, इक सिख ने ना बाँह तह चुकी, फिर मेरी बाँह नहीं कोई ठाँ करता, ठा नहीं करता, दूसरे को भी खून उन मारिया, खून दो टोटे बाँह हो गई, वो भी सिखी सी, आहो दो टोटे बाँह खड़ा, कभी बाँह तेरी हूँ ठा ना होएगी। जो खत्री सन ना, वो व्यापार का काम कर रहे सन, तजारत का काम कर रहे सन, है जी, तो जो सिख थे वो जिमीदार करते थे। जी अस्सलाम वालेकुम दोस्तों, मैं औरंगजेब बेग एक नई वीडियो में ताड़ी खिदमत हाज़र हाँ। और आज दी बड़ी मोटिवेशनल वीडियो है कि साढ़े एक बुजुर्ग जिन्हों की उम्र 97 साल है, 1925 की उन्होंने पैदाइश है, अज भी ना सिर्फ वो बकायदा चल फिर सकते ने और कोई उन्होंने नज़र की ऐनक भी नहीं लगी, बल्कि वह अपना काम खुद करते हैं, अपना बिजनेस खुद करते हैं, जिहड़ा उन्हों का प्रोफेशन है, जिहड़ा उन्हों का पेशा है, उहदे विच अज भी वह उस तरह ही काम करते हैं जिस तरह जवानी च करते सन। तो आओ तुहाडी उन्हां बजुर्गों नाल मुलाकात भी करवाने और उन्हां दीआं बड़ियां अच्छियां गल्लां भी सुनने और वेखने कि वह किस तरह काम करते हैं। अस्सलाम वालेकुम दोस्तों, मैं इस वेले बैठा पिंड मुसलमानी आ, तो साढ़े नाल बुजुर्ग ने, वह दसते हैं कि उन्हां दी पैदाइश 1925 की है, तो उन्होंने थोड़ी गलबात करने माशाअल्लाह, वो अज जिहड़ा ना वो की सानूं पुरानियां यादां शेयर करदे ने। अस्सलाम वालेकुम चाचा जी, की नाम है तुहाडा? मेरा नाम मुहम्मद इस्माइल है। वल्द चिराग दीन। ते ए पिंड केड़ा? पिंड मुसलमानियां घराया दियां। तहसील? नारोवाल जिला, सियाल जिला भी तहसील, नारोवाल तहसील जिला, नारोवाल थाना किला अहमदाबाद। ठीक हो गया। ते अपना तुहाडी पैदाइश कदों दी है? 1925 दी। वाह जी वाह माशाअल्लाह। ते तुहानू जदों पाकिस्तान दी वंड छंडी होश है? बिल्कुल, मैं जवान सां, उदों मैं जवान सां, दाड़ी पतरी सी जदों पाकिस्तान बणिया, असा सिखां दे घर काम कीता आप अपने प्यो दे नाल। तुहाडी की बरादरी है? मिस्री मुगल। मिस्री मुगल बाद। ते अच्छा, ते तुसी उदों जदों वंड होई है या उस तो पहले सिखां दे घर तुसी अपना काम कीता वाला साहब नाल, की बना करदे सो? असीं लकड़ी दे बाले बनाउंदे सां, फतीरियां चीरनियां, बाले चीरने कोठियां दे, हां जी, खुरलियां बनाउणियां चीर के लकड़, हां जी। ते सिख किस तरह दे, मतलब मिलन गिलन दे विच या तुहाडे नाल प्यार मुहब्बत करन दे विच? जिहड़े सिख बड़े मुहब्बत करदे सन, बड़ी मुहब्बत करते हैं मुसलमानों, जो सिख साढ़े लागे लागे ये मुहब्बत करते हैं। तुहानू मुआवजा जो पैसों की शुक्र भी देते हैं या दाना पक्का? जरा मेहनत कर रहे हैं वो पैसे देते हैं, जो सेब का काम रखे वो दाने लेंगे सर, अभी जी मजदूरी करते हैं वो पैसे लेंगे सर। हाँ जी। तो यह जो पिंड इतने भी कोई सिख हों? नहीं, इतने कोई नहीं, तीन चार पिंड साढ़े, इन्होंने कोई हिंदू ना कोई सिख। अच्छा। मुसलमानियाँ टपई निमोवाली मोटी ते नत्त, इन्हां पिंडां च सिख हिंदू सिख कोई नहीं सी। ते जिन्हां च सिख हिंदू सिख है सन, ओह किहड़े पिंड ने च फेरे? ओह च फेरे कोलड़ी मस्जिद, रैया घराया दा, ननार, लवान, भट्टी औलख, पर कस ने, इसे हिंदू सिख हुंदे सन। ठीक है। ते हिंदू खत्री कित्थे हुंदे सन? इन्हां च? इन्हां च हुंदे सन। ते हिंदू खत्री की काम करदे हुंदे सन? जिहड़े खत्री सन ना, वो व्यापार का काम कर रहे हैं, तजारत का काम कर रहे हैं, है जी, तो जो सिख थे वो जिम्मेदार करते थे। अच्छा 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 जी, ये दसो कि तुहाडी जिहड़ी माशाअल्लाह उम्र हुण इस वेले तुहाडी तकरीबन 95-96 साल होनी? 97 माशाअल्लाह। ते तुसी हले भी काम आप ही करदे हो, मतलब चलो तुहाडे हुण आल औलाद ते है ही है, ते तुसी आप ही बह नहीं सकदे, क्यों करदे हो? जेल करदा काम जे छड़ छड़ दे हुंदा बंदा रह जांदा, थोड़ा सा करदे ते बंदा तुरदा फिरदा रहिंदा। अच्छा, ते हुण तुसी की कर सकदे हो हले अपने काम च, केड़ी केड़ी चीज जिहड़ी तुसी अज वी कर सकदे? हां ना, मैं कर सकदा, मैं छुरियां चाड़ सकदा, दंदे दाफियां कढ सकदा, दस्से जड़ सकदा, दस्से नहीं।
ਉਹਦੇ ਵਾਸਤੇ ਨਜ਼ਰ ਤੇ ਤੁਹਾਡੀ ਨਜ਼ਰ ਤੇ ਨਹੀਂ ਕਮਜ਼ੋਰ? ਨਜ਼ਰ ਮੇਰੀ ਬਿਲਕੁਲ ਸਹੀ ਹੈ, ਨਜ਼ਰ ਮੇਰੀ ਬਿਲਕੁਲ ਸਹੀ। ਮੈਂ ਰਾਤ ਨੂੰ ਬੱਚਿਆਂ ਦੀ ਕਿਤਾਬ ਸਕੂਲ ਦੀ ਇੱਥੇ ਰੱਖ ਕੇ ਮਤਲਬ ਪੜ੍ਹਨਾ, ਇੱਥੇ ਰੱਖ ਕੇ ਪੜ੍ਹ ਲੈਂਦਾ। ਅਤੇ ਤੁਹਾਡੇ ਹੱਥ ਨੂੰ ਕੀ ਹੋਇਆ? ਇਹ ਪੱਠੇ ਕੁਦਰ ਨੇ ਟੋਕੇ 'ਤੇ ਆ ਗਿਆ ਸੀ। ਹੁਣ ਜੀ ਕਿਤੇ 3 ਸਾਲ ਹੋ ਚੱਲੇ ਨੇ। ਅਤੇ ਇਹਦੇ ਬਾਵਜੂਦ ਤੁਸੀਂ ਕੰਮ ਕਰ ਲੈਂਦੇ ਹੋ? ਹਾਂਜੀ, ਇਹਦੇ ਬਾਵਜੂਦ ਕੰਮ ਕਰਨਾ ਮੈਂ। ਅੱਛਾ, ਇਸ ਇਲਾਕੇ 'ਚ ਕਿਹੜਾ ਕੋਈ ਵੱਡਾ ਸਿੱਖ ਸਰਦਾਰ ਜਾਂ ਕੋਈ ਹੁੰਦਾ ਸੀ ਜਿਹੜਾ ਕੋਈ ਨਾਲ ਉਸ ਦੌਰ 'ਚ ਵੱਡਾ ਬੰਦਾ ਕੋਈ ਹੈ ਯਾਦ? ਵੱਡਾ ਬੰਦਾ ਨਨਾਰ ਹੁੰਦੇ ਸਨ ਜੀ। ਅੱਛਾ, ਨਨਾਰ ਸੇ ਹਿੰਦ ਖੱਤਰੀ ਸੀ, ਉਹਨੇ ਜੇਲ੍ਹ ਆਪਣੀ ਬਣਾਈ ਸੀ ਇੱਥੇ। ਕਿਹਦੇ ਵਾਸਤੇ? ਕੀ ਕਰਦਾ? ਜਿੰਨਾ ਕੋਈ ਕਰਜ਼ਾ ਲੈਣਾ ਨਹੀਂ ਸਨ ਦਿੰਦੇ, ਉਹਨਾਂ ਨੂੰ ਅੰਦਰ ਡਕਸ਼ਾ ਦਿੰਦਾ ਸੀ। ਜਿਹਨਾਂ ਕੋਈ ਕਰਜ਼ਾ ਲੈਣਾ ਹੁੰਦਾ ਸੀ ਨਹੀਂ ਸਨ ਕੋਈ ਦਿੰਦਾ, ਉਹਨੂੰ ਅੰਦਰ ਡਕਸ਼ਾ ਦਿੰਦਾ ਸੀ। ਅਤੇ ਫਿਰ ਪਿੱਛੋਂ ਕਿਸੇ ਆਉਣਾ? ਅੱਜ ਫਿਰ ਉਹਨੂੰ ਕਰਜ਼ਾ ਦੇਣਾ ਅਤੇ ਫਿਰ ਉਹਨੂੰ ਬਾਹਰ ਕੱਢਣਾ। ਅੱਛਾ ਅੱਛਾ, ਅਤੇ ਉਦੋਂ ਪੁਲਿਸ ਸ਼ੁਲਸ ਕੋਈ ਨਹੀਂ ਸੀ ਹੁੰਦੀ? ਪੁਲਿਸ ਹੁੰਦੀ ਸੀ, ਅਤੇ ਪੁਲਿਸ ਇੰਨਾ ਕੰਮ ਨਹੀਂ ਸੀ ਨਾ ਕਰਦੀ। ਅੱਛਾ, ਮੈਨੂੰ ਇਹ ਦੱਸੋ ਚਾਚਾ ਜੀ, ਇਸ ਵੇਲੇ ਤੁਹਾਡੀ ਕੀ ਤੁਹਾਡੇ ਬਾਲ ਬੱਚਾ ਕੀ ਹੈਗਾ? ਮੇਰਾ ਬਾਲ ਬੱਚਾ, ਮੇਰਾ ਪੁੱਤਰ ਏ, ਦੋ ਧੀਆਂ ਸਨ, ਧੀਆਂ ਫੌਤ ਹੋ ਗਈਆਂ ਨੇ, ਪੁੱਤਰ ਤੁਸੀਂ ਵੇਖਿਆ, ਦੋ ਪੋਤੇ ਦੋ ਪੋਤਰੀਆਂ ਨੇ। ਅੱਛਾ, ਸਹੀ ਹੈ। ਅੱਛਾ, ਮੈਂ ਤੁਹਾਡੇ ਕੋਲ ਥੋੜ੍ਹਾ ਜਿਹਾ ਪੁਰਾਣੀ ਇੱਕ ਯਾਦ ਸ਼ੇਅਰ ਕਰਨਾ ਕਿ ਅੱਜ ਕੱਲ੍ਹ ਵਿਆਹ ਸ਼ਾਦੀਆਂ ਹੁੰਦੀਆਂ ਨੇ ਅਤੇ ਕਿੰਨਾ ਕਿੰਨਾ ਲੋਕ ਕੱਪੜਾ ਬਣਾਉਂਦੇ ਨੇ, ਅਤੇ ਜਦੋਂ ਤੁਸੀਂ ਜਵਾਨ ਸੋ ਪਾਕਿਸਤਾਨ ਤੋਂ ਪਹਿਲਾਂ ਤਾਂ ਇੱਕ ਵਿਆਹ 'ਤੇ ਕੋਈ ਬਣਾਉਂਦੇ ਹੋ ਘੱਟ ਦਾ ਸੂਟ ਕਿ ਨਹੀਂ? ਨਾ ਜੀ, ਇੱਕੋ ਸੂਟ ਹੁੰਦਾ ਸੀ, ਜੇ ਮੈਂ ਵਾਂਢੇ ਜਾਣਾ ਮੇਰੇ ਕੋਲ ਨਹੀਂ ਨਾ, ਮੈਂ ਉਹਦਾ ਕੱਪੜਾ ਫੜ ਲਿਆ, ਕਮੀਜ਼ ਲਈ ਉਹਦਾ ਤੈਮ ਕਰ ਲਿਆ, ਉਹਦੀ ਜੁੱਸੀ ਲਈ ਦੇ ਵਾਂਢੇ ਹੋਇਆ ਆ। ਏਡਾ ਸਾਦਾ ਦੌਰ ਸੀ, ਇਹ ਸਾਦਾ ਦੌਰ। ਅਤੇ ਮਹਿੰਗਾਈ ਸ਼ਿੰਗਾਈ ਦਾ ਕੀ ਸੀ? ਖਾਣ ਪੀਣ, ਘਿਓ ਸਾਬਣ? ਘਿਓ ਸਾਬਣ ਜਿਹੜਾ ਸੀ ਨਾ, ਉਹਦੇ ਲੋਕ ਘਿਓ ਮੁੱਖ ਨਹੀਂ ਸਨ ਮਿਲਦੇ, ਘਰਾਂ ਘਿਓ ਬੜਾ ਹੁੰਦਾ ਸੀ, ਹੈਂਜੀ। ਅਤੇ ਚੀਨੀ ਮੇਰੇ ਲੋਕ ਘੱਟ ਪੈ, ਕਿਉਂ ਗੁੜ ਸ਼ੱਕਰ ਬੜੇ ਹੁੰਦੇ ਸਨ ਮੇਰਾਂ ਦੇ, ਹੈਂਜੀ। ਉਦੋਂ ਸੌਦੇ ਬਸ ਇੰਨਾ ਇੰਨਾ ਲੂਣ ਮਿਰਚ ਹੋਣੀ ਅਤੇ ਹੋਰ ਕੋਈ ਚੀਜ਼ ਫਿਰ ਲੈਣ, ਹੋਰ ਅੱਜ ਖਾਣ ਦੀਆਂ ਚੀਜ਼ਾਂ ਹਨ, ਇਹ ਲੋਕਾਂ ਦੀਆਂ ਆਪਣੀ ਘਰ ਬਥੇਰੀਆਂ ਹੋ ਜਾਂਦੀਆਂ ਹਨ। ਦੁੱਧ ਘਿਓ ਬੜਾ ਹੋਣਾ, ਹੈਂਜੀ, ਸ਼ੱਕਰਾਂ ਗੁੜ ਬੜੇ ਹੋਣੇ। ਅਤੇ ਇੱਥੇ ਦੁਆਲੇ ਮੇਲਾ ਕਿਹੜਾ ਕੋਈ ਲੱਗਦਾ ਹੁੰਦਾ ਸੀ, ਵਿਸਾਖੀ ਜਾਂ ਮੇਲਾ ਕੋਈ ਨੇੜੇ? ਮੇਲਾ ਮੇਲਾ ਜੀ ਇੱਥੇ ਸਾਡੇ ਅਲੀਪੁਰ ਲੱਗਦਾ ਹੁੰਦਾ ਸੀ, ਉਰਸ ਪੀਰਾਂ ਦਾ। ਅੱਛਾ, ਇਹ ਪੁਰਾਣਾ? ਪੁਰਾਣਾ, ਅੰਗਰੇਜ਼ ਦੇ ਜ਼ਮਾਨੇ ਨੇ ਜਦੋਂ ਉਰਸ ਹੁੰਦਾ ਸੀ, ਪਾਕਿਸਤਾਨ ਦੀ ਛੁੱਟੀ ਹੁੰਦੀ ਸੀ ਹਰ ਮਿਲਾਦ ਮੈਨੂੰ ਮੇਲੇ ਦੀ। ਸਨਖਤਰੇ ਵੀ ਕੋਈ ਲੱਗਦਾ ਹੁੰਦਾ ਸੀ? ਸਨਖਤਰੇ ਪਰੇ ਵੀ ਲੱਗਦੀ ਸੀ, ਡੰਗਰਾਂ ਦੀ ਸਨਖਤਰੇ ਪਰੇ ਵੀ ਲੱਗਦੀ ਹੁੰਦੀ ਸੀ। ਹਾਂਜੀ, ਅਤੇ ਜੇ ਜਿਹੜੇ ਸਿੱਖ ਨੇ ਇਹ ਵੀ ਮੇਲਿਆਂ ਮੂਲਿਆਂ ਜਾਂਦੇ ਹੁੰਦੇ ਸਨ ਕਿ ਸਿਰਫ ਵਿਸਾਖੀ ਜਾਂਦੇ ਸਨ? ਨਹੀਂ, ਮੇਲਿਆਂ 'ਚ ਜਾਂਦੇ ਸਨ। ਅਸੀਂ ਇੱਕ ਵਾਰੀ ਗਏ ਟਪਿਆਲੇ ਵਿਸਾਖੀ ਵੇਖਣ, ਟਪਿਆਲੇ ਵਿਸਾਖੀ ਵੇਖਣ ਕੇ ਭੰਗੜਾ ਲਿਆ ਪੈਣ, ਇੱਕ ਸਿੱਖ ਨੇ ਨਾ ਬਾਂਹ ਤਾਂ ਚੁੱਕੀ, ਵੀ ਮੇਰੀ ਬਾਂਹ ਨਹੀਂ ਕੋਈ ਠਾਂ ਕਰਦਾ, ਠਾਂ ਨਹੀਂ ਕਰਦਾ। ਦੂਸਰੇ ਕੋਲ ਵੀ ਖੂੰਡ, ਉਹਨੂੰ ਮਾਰਿਆ ਖੂੰਡ, ਦੋ ਟੋਟੇ ਬਾਂਹ ਹੋ ਗਈ। ਉਹ ਵੀ ਸਿੱਖੀ ਸੀ? ਆਹੋ, ਦੋ ਟੋਟੇ ਬਾਂਹ ਖੜਦਾ, ਕਦੀ ਬਾਂਹ ਤੇਰੀ ਹੁਣ ਢਾਂ ਨਾ ਹੋਏਗੀ। ਹੁਣ ਖੂੰਡ ਮਾਰਿਆ, ਦੋ ਬਾਂਹ ਦੋ ਟੋਟੇ ਹੋ ਗਈ। ਓਏ ਹੋਏ ਹੋਏ। ਅੱਛਾ, ਹੋਰ ਕੋਈ ਸੁਣਾਓ ਵਾਕਿਆ, ਕੋਈ ਇਸ ਤਰ੍ਹਾਂ ਦਾ ਕੋਈ ਰਲਦਾ ਮਿਲਦਾ ਵਾਕਿਆ? ਸਰ ਵਿਸਾਖੀ ਦੇ ਅਸੀਂ ਗਏ ਸਾਹਿਬ ਕਿਲੇ ਵਿਸਾਖੀ ਵੇਖਣ, ਭੋਜੋ ਦੇ ਸਿੱਖ ਸਨ, ਖੇਮਾ ਜਾ ਕੇ ਭੰਗੜਾ ਪੈਂਦਾ ਜਾ, ਉਸ ਖੇਮਲ ਦੇ ਬੰਦੇ ਦੋ ਮਾਰ ਕੇ ਨੱਸ ਗਏ ਸਨ। ਸਰਦਾਰ ਹੀ ਸਿੱਖ ਹੀ ਸਨ? ਸਿੱਖ ਆਏ ਸਨ, ਸਿੱਖ ਮਾਰ ਕੇ ਮੁਸਲਮਾਨ ਦੇ ਦੋ ਬੰਦੇ ਮਾਰ ਕੇ ਨੱਸ ਗਏ। ਖੇਮਾਲੀ ਮੁਸਲਮਾਨਾਂ ਦੀ ਸੀ, ਸਿੱਖਾਂ ਨੇ ਦੋ ਮੁਸਲਮਾਨਾਂ ਦੇ ਮਾਰ ਦਿੱਤੇ? ਮਾਰ ਦਿੱਤੇ। ਅਤੇ ਫਿਰ ਫੜੇ ਨਾ ਗਏ, ਕੀ ਬਣਿਆ? ਉਹ ਬਣਨਾ ਮਗਰ ਪੁਲਿਸ ਬਣੀ, ਬਣਨਾ ਕੀ ਸੀ? ਮਗਰ ਪੁਲਿਸ ਭੇਜਦੇ ਉਹਨੂੰ ਫੜ ਕੇ ਲੈ ਗਈ, ਹੋਰ ਬਣਨਾ ਕੀ ਸੀ? ਫੜੇ ਗਏ। ਆਹ, ਫੜੇ ਗਏ ਫਿਰ। ਸਹੀ ਹੈ। ਅਤੇ ਚਾਚਾ, ਕੌਡੀਆਂ ਛੋਟੀਆਂ 'ਚ ਲੜਾਈ ਛੜਾਈ ਹੁੰਦੀ ਨਹੀਂ ਉਦੋਂ ਵੀ, ਕਿ ਛੇੜਖਾਨੀਆਂ ਕਿ ਨਹੀਂ ਹੁੰਦੀਆਂ? ਨਹੀਂ, ਛੇੜਖਾਨੀ ਉਹ ਜੇ ਕੌਡੀ 'ਚ ਲੜਾਈ ਹੋਈ ਤਾਂ ਹੂਰੇ ਮੁੱਕੀ ਦੀ ਸੋਟਿਆਂ ਦੀ ਨਹੀਂ ਸੀ ਹੁੰਦੀ। ਸਾਡੇ ਪਿੰਡ ਦੀ ਤਾਂ ਨਨਾਰ ਦੀ ਉੱਥੇ ਕੌਡੀ ਹੋਈ, ਉਹ ਪਿੰਡੋਂ ਪਰਲੇ ਪਾਸੇ ਨਨਾਰ ਦੇ ਬੰਦੇ ਨੇ ਮਾਰਿਆ, ਸਾਡੇ ਪਿੰਡ ਸਾਰਾ ਹੀ ਪੈ ਗਿਆ, ਫੜ ਕੇ ਟਿੰਗਰ ਲੈ ਪਏ ਕੁੱਟਣ, ਨੱਸ ਗਏ ਨਨਾਰ ਦੇ ਸਾਰੇ। ਉਦੋਂ ਖੇਡਾਂ ਕੀ ਕੁਝ ਹੁੰਦੀਆਂ ਸਨ? ਖੇਡਾਂ ਇਹੋ ਜਿਹੀਆਂ, ਕਬੱਡੀ ਹੋਣੀ ਮੇਲਿਆਂ 'ਤੇ, ਕਬੱਡੀ ਖੇਡਣੀ ਮੁੰਡਿਆਂ ਨੂੰ ਛਾਲਾਂ ਮਾਰਨੀਆਂ, ਹੈਂਜੀ, ਹੋਰ ਹੋਰ ਖੇਡ ਕੋਈ ਨਹੀਂ ਸੀ ਹੁੰਦੀ। ਸਹੀ ਹੈ। ਅਤੇ ਤੁਸੀਂ ਸਫ਼ਰ ਇੱਥੋਂ ਕਿੱਧਰ ਨੂੰ ਜਾਂਦੇ ਹੋ? ਕੋਈ ਇੱਥੋਂ ਜੇ ਕਿਤੇ ਸਫ਼ਰ ਕਰਨਾ ਤਾਂ ਕਿਸ ਤਰ੍ਹਾਂ ਸਫ਼ਰ ਕਰਦੇ ਹੁੰਦੇ ਸੀ, ਕਿੱਧਰ ਨੂੰ ਜਾਂਦੇ ਹੁੰਦੇ ਸੀ ਇੱਥੋਂ? ਇੱਥੋਂ ਸਾਡੀ ਰਿਸ਼ਤੇਦਾਰੀ ਇੱਧਰ ਚੰਦਰ ਕੈਮਲ ਚੜ੍ਹਦੇ ਵੱਲ, ਦਰਬਾਰ ਵਾਲਾ ਸਟੇਸ਼ਨ ਜਾਣਦੇ ਹੋ? ਸੁਣਿਆ ਹੈ, ਉੱਥੇ ਸਾਡੀ ਰਿਸ਼ਤੇਦਾਰੀ, ਉੱਧਰ ਸਾਡੀ, ਅਸੀਂ ਤਿੰਨੇ ਭਰਾ ਵੀ ਉੱਥੇ ਜਾਂ ਭੈਣਾਂ ਸਾਡੀਆਂ, ਸਾਡੀ ਅਸੀਂ ਉੱਧਰ ਸਫ਼ਰ ਕਰਦੇ ਹਾਂ। ਸਵੇਰੇ ਪੈਦਲ ਤੁਰਨਾ ਅਤੇ ਸ਼ਾਮ ਵਾਲਾ ਜਾ ਉੱਥੇ ਖਾਣਾ, ਉਸ ਐਸ ਇੱਥੇ ਦਿਨ ਉਸ ਤੁਰਨਾ ਅਤੇ ਸ਼ਾਮ ਦੀ ਰੋਟੀ ਘਰ ਆਣ ਕੇ ਖਾਣੀ। ਅੱਠ ਕੁ ਪਿੰਡ, ਅੱਠ ਕੁ ਪਿੰਡ ਆ ਚੰਦਰ ਕੇ।
ਹਾਂ ਜੀ ਤੇ ਜਿਹੜਾ ਅਸੀਂ 2 ਘੰਟੇ 3 ਘੰਟੇ ਦੇ ਚਲੇ ਜਾਂਦੇ ਤੇ ਤੇ ਤੁਹਾਡਾ ਵਿਆਹ ਕਿਦੋਂ ਦਾ ਹੋਇਆ ਪਾਕਿਸਤਾਨ ਬਣਨ ਤੋਂ ਬਾਅਦ ਕਿੰਨਾ ਹੋਇਆ ਸੀ ਬਾਅਦ ਮੇਰਾ ਵਿਆਹ ਹੋਇਆ ਜੇ 6 ਸਾਲ ਬਾਅਦ ਵਿਆਹ ਹੋਇਆ ਮੇਰਾ ਕਿੱਥੇ ਹੋਇਆ ਕਿੱਥੇ ਗਈ ਸੀ ਬਰਾਤ ਧੁਨੀ ਦੇ ਕਿਸ ਤਰ੍ਹਾਂ ਗਈ ਪੈਦਲ ਬੱਸ ਤੇ ਗਏ ਸਾਂ ਬੱਸ ਤੇ ਗਈ ਸੀ ਅੱਛਾ ਹਾਂਜੀ ਸਹੀ ਹੈ ਬੱਸ ਤੇ ਗਈ ਸੀ ਬੱਸ ਬਰਾਤ ਉਦੋਂ ਦੇ ਰਾਤਾਂ ਵੀ ਰਹਿੰਦੀਆਂ ਹੁੰਦੀਆਂ ਸਨ ਬਰਾਤ ਰਾਤਾਂ ਰਹਿੰਦੀਆਂ ਸਨ ਜਿਸ ਦਿਨ ਦਾ ਵਿਆਹ ਉਹਨਾਂ ਰਾਤ ਨਹੀਂ ਮੇਰਾ ਸਾਡੇ ਨਾਨਕੇ ਸਨ ਉਹਨਾਂ ਫਿਰ ਸਾਨੂੰ ਰਾਤ ਰੱਖਿਆ ਸੀ ਚੰਦਾ ਜੀ ਹਾਂਜੀ ਰਾਤ ਦਾ ਅਗਲੇ ਦਿਨ ਆ ਸਾਂ ਫਿਰ ਪੈਂਦਾ ਸੀ ਠੀਕ ਹੋ ਗਿਆ ਤੇ ਹੁਣ ਜਦੋਂ ਵੰਡ ਹੋਈ ਮੈਂ ਆਖਰ ਤੋਂ ਮਕਾਨਾਂ ਗੱਲ ਨੂੰ ਜਦੋਂ ਵੰਡ ਹੋਈ ਸੁਣਿਆ ਤੁਸੀਂ ਯਾ ਥੋੜਾ ਜਿਹਾ ਰਜਾ ਕੇ ਪਰਛਾਵਾਂ ਆ ਰਿਹਾ ਪਹਿਲਾਂ ਹਾਂ ਇੱਥੇ ਵੰਡ ਹੋਈ ਜਦੋਂ ਪਤਾ ਲੱਗਾ ਰੌਲਾ ਪੈ ਗਿਆ ਤੇ ਚਲੋ ਭਾਵੇਂ ਇੱਥੇ ਸਿੱਖ ਨਹੀਂ ਸਨ ਹੈਗੇ ਲੇਕਿਨ ਉਹ ਕੀ ਮਾਹੌਲ ਸੀ ਉਹਦਾ ਦੌੜਾ ਭੱਜੀ ਪਈ ਸੀ ਛੱਡ ਕੇ ਸਾਰਾ ਦੌੜਾ ਭੱਜੀ ਨਵਾਂ ਇੰਜਣ ਲੈ ਕੇ ਜਾ ਗਿਆ ਸੀ ਦਾਣੇ ਪੀਣ ਵਾਲਾ ਡਸਕਿਓ ਖਲਾਸ ਇੰਜਣ ਡਸਕਿਓ ਲਿਆ ਕੇ ਲਾਇਆ ਸੀ ਇੱਥੇ ਹਾਂਜੀ ਚੱਲਦਾ ਸੀ ਇੰਜਣ ਦੇ ਪਿੰਡ ਦਾ ਬੰਦਾ ਚੋਰੀ ਆ ਗਿਆ ਕਰਨ ਉਹ ਮਿਸਤਰੀ ਇੰਜਣ ਦੀ ਭੈਣ ਨੂੰ ਜਾਣ ਉਹ ਲੋਕ ਨੱਸ ਗਏ ਨੇ ਤੇ ਨੱਸ ਲਈਏ ਅਸਾਂ ਕਿਹਾ ਨੱਸਣਾ ਇਸ ਤਰ੍ਹਾਂ ਨਹੀਂ ਜੋ ਕੁਛ ਆ ਲੈਣਾ ਆਪਾਂ ਕਬਜ਼ੇ ਕਰ ਲਿਆਵੇ ਇੰਜਣ ਚੱਲਦਾ ਨੱਸਣਾ ਇੰਜਣ ਚੱਲਦਾ ਹੀ ਛੱਡਿਆ ਆਪ ਮੁੱਕ ਜਾਏਗਾ ਤੇ ਖਲੋ ਜਾਏਗਾ ਅਸਾਂ ਐਸਾ ਨੱਸਣਾ ਨਹੀਂ ਉਹ ਇੱਲਾ ਕਿੱਦਾਂ ਤਾਂ ਰਾਤ ਨੂੰ ਐਲਾਨ ਹੋ ਗਿਆ ਬਈ ਠੰਡ ਪੈ ਗਈ ਖੱਤਰੀ ਤਾਂ ਸੁਣੇ ਪਹਿਲਾਂ ਟੁਰ ਗਏ ਸਨ ਖੱਤਰੀ ਜਿਹੜੇ ਸਨ ਸਰਮਾਇਆਦਾਰ ਉਹ ਪਹਿਲਾਂ 6-6 ਮਹੀਨੇ ਆਪਣਾ ਮਾਲ ਉੱਧਰ ਲੈ ਗਏ ਸਨ ਖੱਤਰੀ ਜਿਹੜੇ ਨੂੰ ਪਹਿਲਾਂ ਆਪਣਾ ਮਾਲ ਉੱਧਰ ਲੈ ਗਏ ਸਨ ਜੀ ਅਤੇ ਰਹਿ ਗਏ ਇੱਥੇ ਆ ਜਾ ਕੇ ਸਿੱਖ ਹਿੰਦੂ ਸਿੱਖ ਰਹਿ ਗਏ ਜਿਹਨਾਂ ਉਹਨਾਂ ਮਾਰ ਖਾਧੀ ਰਾਹਾਂ ਦੇ ਵਿੱਚ ਹਾਂਜੀ ਸਹੀ ਹੋ ਗਿਆ ਲਓ ਜੀ ਦੋਸਤੋ ਤੁਸੀਂ ਸਾਡੇ ਬਜ਼ੁਰਗ ਉਹਨਾਂ ਦੀਆਂ ਗੱਲਾਂ ਸੁਣੀਆਂ ਨੇ ਬੜੀਆਂ ਮਜ਼ੇਦਾਰ ਗੱਲਾਂ ਸਨ ਉਮੀਦ ਨੇ ਤੁਹਾਨੂੰ ਉਮੀਦ ਹੈ ਕਿ ਜਿਹੜੀਆਂ ਗੱਲਾਂ ਨੇ ਪਸੰਦ ਆਈਆਂ ਹੋਣਗੀਆਂ ਔਰੰਗਜ਼ੇਬ ਨੂੰ ਇਜਾਜ਼ਤ ਦਿਓ ਰੱਬ ਰਾਖਾ